ਹਾਂਜੀ ਸਾਰੇ ਮਸਤ ਫਾਇਰ ਗੇਟ ਨੂੰ ਕਰ ਦੋ 19 12 ਦੇ ਕਰ ਦੋ ਅੱਛਾ ਜਦ ਤੱਕ ਜੁਆਇੰਟਰੀ ਨੂੰ ਤਦ ਤੱਕ ਲੱਗੀ ਰਹਿਣੀ ਹੈ 100 ਨੰਬਰ ਤੇ ਕਰ ਦੋ ਨਾ ਹੁਣ ਬੰਦ ਕਰਤੀ ਇਹ ਆਪਣਾ ਹਜੂਰੀ ਰੋਡ ਪੈਂਦਾ ਜੀ ਤੇ ਮੇਰੀ ਦੁਕਾਨ ਵੀ ਜਿੱਥੇ ਸਪਾਰਕਿੰਗ ਹੋਈ ਸੀ ਬਿਲਕੁਲ ਉਹਦੇ ਸਾਹਮਣੇ ਹੈ ਜੀ ਤੇ ਇਹ ਕੱਲ ਬਾਰਿਸ਼ ਦੀ ਵਜ੍ਹਾ ਦੇ ਨਾਲ ਇਹ ਪੂਰੀ 20 ਮਿੰਟ ਸਪਾਰਕਿੰਗ ਹੁੰਦੀ ਰਹੀ। ਮੇਰਾ ਖਿਆਲ ਆ ਮੈਂ ਆਪਣੀ ਲਾਈਫ ਦੇ ਵਿੱਚ ਇੰਨੀਆਂ ਚਿੰਗਾਰੀਆਂ ਜਾਂ ਇਹੋ ਜਿਹੀ ਅੱਗ ਮੈਂ ਨਹੀਂ ਦੇਖੀ। ਇਹਨਾਂ ਨੂੰ ਘੱਟ ਤੋਂ ਘੱਟ 100 ਫੋਨ ਕੀਤਾ 100 ਨੰਬਰ ਤੇ ਵੀ ਫਾਇਰ ਬ੍ਰਿਗੇਡ ਨੂੰ ਵੀ ਫੋਨ ਕੀਤਾ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਐਂਡ ਤੇ ਅਸੀਂ ਗਿਰਜਾ ਘਰ ਚੌਂਚ ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਦੇ ਦਫ਼ਤਰ ਗਏ ਆ ਉਹਨਾਂ ਨੂੰ ਜਾ ਕੇ ਕਿਹਾ ਉੱਥੇ ਵੀ ਕੋਈ ਬੰਦਾ ਨਹੀਂ ਸੀ ਹੈਗਾ। ਫਿਰ ਜੇਈ ਸਾਹਿਬ ਨੂੰ ਕੋਈ ਫੋਨ ਕੀਤਾ ਕਿਸੇ ਨੇ ਐਸਡੀਓ ਨੂੰ ਕੀਤਾ ਉਹਨਾਂ ਨੇ ਲਾਈਟ ਬੰਦ ਕਰਾਈ। ਅੱਛਾ ਮਾਰਕੀਟ ਕਿੱਦਾਂ ਦੀ ਮਾਰਕੀਟ ਹੈ ਕੀ ਮਾਰਕੀਟ ਸਰ ਜੀ ਇਹ ਤੇ ਸਾਰਾ ਹੋਜਰੀ ਦਾ ਕੰਮ ਹੈ ਪੂਰਾ ਪੈਟਰੋਲ ਵਾਲਾ ਕੰਮ ਹੈ ਜੀ ਜਰਾ ਕੁ ਚਿੰਗਾਰੀ ਡਿੱਗ ਪੈਂਦੀ ਸਾਰਾ ਬਾਜ਼ਾਰ ਫੁੱਕਿਆ ਜਾਣਾ ਸੀ। ਅਸੀਂ ਤਾਂ ਇੰਨੇ ਡਰ ਗਏ ਸਾਡਾ ਸਾਹ ਲੈਣਾ ਸਾਨੂੰ ਮੁਸ਼ਕਿਲ ਹੋ ਗਿਆ ਸੀ ਜੀ ਇੰਨਾ ਜ਼ਬਰਦਸਤ ਪ੍ਰੋਗਰਾਮ ਸੀ ਜੀ।